نماز پڑھنے امون احتجاج دے ول ساڈا اللہ پیالا قبلا وی سنیا ذرا دھیان نال اج عقیدہ وی نال میں چانا سمجھا دا جشن دی حضور دی آمد وی سناواں تے مشن آمد دے رسول وی سناواں حملی والے دا نظام وی سناواں جتے بابا سمسام آندا اے کیویں میں دلاواں دلایا نی جانا جہازاں دا خرچے بنایا نی جانا بڈا بدن میں تو کمایا نی جانا روماں دا چکر لگایا نی جانا روماں دا چکر لگایا نہیں جانا ہر پنجر میں تو چرایا نہیں جانا نا دد دبکا جمایا نہیں جانا ریچے نو مکے مدینے دی باری عمر پر میں قصاں تے مارا گڈاری کیویں میں گڈاواں گڈایا نہیں جانا چندا دل وی میں تو منایا نہیں جانا ربا شاید اللہ جاندا ذرا جملہ اے بابا سمسام تے آندا اے بڑی محبت تیرا اے اللہ تو سعودی حکومت جاری فرمان کر دے تو سعودی حکومت جاری فرمان کر دے میرے مکے رہن دا سامان کر دے میرے مکے رہن دا سامان کر دے میرے مکے رہن دا سامان کر دے جو تھے کہیے اللہ جاندا اے نماز دی لکھ بندی اوتھے عمران لان جی کردا اللہ دی قسم ایتھے بیٹھ کے منگیے نہ موڑدا نہیں جدوں اوتھے بیٹھ کے بندہ کہے حضرت امام سفیان سوری سانوں تے منگنا ہی نہ ہوندا اپ دی بندیاں دی دعا ویکھیا کر مسجد تے مولوی جمعہ دے بعد نماز پا دعا منگدا اے کوٹھی اے جنو اے کینجو اے کینجو اے کینجو اے کینجو اے کینجو کیدا کینجو کیدا اینجو دھیان ہی نہیں ہوندا وہ چلیا جی پر منگی کا ہے مطلب دھیان بھی کریں اتوں تا میں بوا کھڑکا کے پرن منہ کر رہا تھی باہر نکلو تو تھی آپ بولو اٹھی ادھر کر بہل میری دتی منہ امر کیا بولو یار انہیں کہا منہ ہی ادھر کر وہ بندہ توجہ منگتا ہے بندے کو عرش والا تو سب تو وڈا ہے تینوں منگنا ہی نہیں آتا تائیں دس دس تو رولنا ہے سانو منگنا آتا اللہ کی قسم تھوڑی ہوئی حضرت امام سفیان سوری رحمت اللہ علیہ کعبے کا طواف کر رہے
ایک بندے نا اتو آواز پئی آوے فخر دل بیٹھے فخر دل بیٹھے میرے گھروں باہر نکل جا میرے گھر دا طواف کرن والا نکل جا تیر ہو جا پھٹا پھٹ نکل جا امام صاحب کہتے بندے دے راہ تے پیلا پیا انہاں نوں کولو کے پوچھیا تیرا نام کہندا جی میرا ہی کہندے تو باہر کیوں نہیں جاندا آندا امام صاحب چلے تے میں جاواں میں چلے تے جاواں پر امام صاحب آندے نہیں جاندا کیوں نہیں آندا اکو گل نہیں جان دیندی میں اللہ نوں کہنا تیرا در چھڈ کے کتھے جاواں تیرا در چھڈ کتھے جاواں مالکا میرا تیرے بینوں کوئی نہیں ہوں سچے خالقا مینوں اپنی در اتے رو لین دے کالا ہندو نام اکھیاں پرو لین دے جدا یقین ایمان ہوتا ہے نا شہر آجا منگ لے جو جانا تیرا رب ہاں کیوں شرمانا دور محل بنایا نہیں چوکیدار بھی کوئی بٹھایا نہیں اور چوکیدار سمے میں ہر بوئے تے چمچے لبن گے ہر بوئے تے چمچے لبن گے جڑا وڈا پیر ہوئے گا اوڈے وڈے چمچے جڑا وڈا مولوی ہوئے گا اوڈے نال اوڈے وڈے چمچے ہون گے جڑا وڈا وزیر ہوئے گا اوڈے نال اوڈے وڈے چمچے ہون گے جڑا وڈا ایم این اے ہوئے گا اوڈے نال اوڈے وڈے چمچے ہون گے چمچے تسی سیانے ہو نا تے میں تانوں دسدا تسی کہے وڈے مولوی دے کوئی تے جائے وڈے پیر دے کوئی تے تے وڈے ایم پی ایم این اے دے کوئی تے ਜਿਹੜੇ ਬਾਹਰ ਖੜੇ ਹੁੰਦੇ ਨੇ ਚੋਰੀ ਨੂੰ ਮਿਲਾਉਣ ਵਾਲੇ ਉਹਨਾਂ ਨੂੰ ਚਮਚੇ ਕਹਿੰਦੇ ਉਹ ਮਾਚੋ ਬੋਲੋ ਡਰਦੇ ਕਿਉਂ ਹੋ ਯਾਰ ਉਹਨਾਂ ਨੂੰ ਕੀ ਕਹਿੰਦੇ ਨੇ ਚਮਚੇ ਚਮਚਾ ਰੱਖਣਾ ਵੀ ਭੈੜਾ ਕੰਮ ਹੈ ਚਮਚਾ ਬੰਨਣਾ ਵੀ ਭੈੜਾ ਕੰਮ ਹੈ ਚਮਚਾ ਜਿਹੜੇ ਭਾਂਡੇ ਚ ਹੋਏ ਭਾਂਡੇ ਦਾ ਕੱਖ ਨਹੀਂ ਛੱਡਦਾ ਵਿਹਲਾ ਕਰ ਦਿੰਦਾ ਤੇ ਚਮਚਾ ਭਾਵੇਂ ਸੋਨ ਦਾ ਵੀ ਹੋਵੇ ਚਮਚਾ ਚਮਚਾ ਹੀ ਹੋਵੇ ਇਹਨੂੰ ਕੀ ਕਹਿੰਦੇ ਨੇ ਜਿਹੜਾ ਨਾ ਬੋਲੇ ਉਹ ਵੀ ਬੋਲੇ ਕੀ ਕਹਿੰਦੇ ਨੇ ਚਮਚਾ ਦਾ ਚਮਚਿਆਂ ਤੋਂ ਬਚਾਏ ਤੇ ਨਿਸ਼ਾਨੀ ਦੱਸਾਂ ਚਮਚਿਆਂ ਦੀ ਮਾੜਾ ਬੰਦਾ ਚੌਧਰੀ ਦੇ ਕੋਲ ਚੰਗੀ ਗੱਲ ਵੀ ਕਰੋ ਨਾ ਉਹਦੀ ਇਹ ਨਿਸ਼ਾਨੀ ਹੈ ਉਹਨੇ ਡੋਕਰ ਜਿਹਦੇ ਵੱਡੇ ਵੱਡੇ ਗੱਲ ਕਰੀ ਇਹ ਬੁੱਧੀ ਕੀ ਹੁਣ ਗੱਲ ਕਰੀ ਹੈ ਤੇ ਭੈੜਾ ਬੰਦਾ ਚੌਧਰੀ ਧਰਨਾ ਝੂਠੀ ਵੀ ਕਰੇ ਨਾ ਤੇ ਉਹ ਮੱਖਣ ਲਾ ਕੇ ਬੱਲੇ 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 ਚੌਧਰੀ ਦੀ ਗੱਲ ਤਾਂ ਮੌਲੀ ਵੀ ਪੂਰੇ ਪਿੰਡ ਚ ਬੋਲੂ ਬੋਲੀ چمچے ہون اللہ پاک نے اپنے ملن واسطے سن لو اعلان کر دیتا اللہ اللہ رواں جاگدا میں کدی سوندا نہیں ਨਾ ਕਿਸੇ ਨੂੰ ਕਹਿਣ ਦੀ ਲੋੜ ਬੋਲੋ ਨਾ ਕਿਸੇ ਨੂੰ ਕਹਿਣ ਦੀ ਲੋੜ ਨਾ ਕਿਸੇ ਦਾ ਭੂਆ ਖੜਕਾਉਣ ਦੀ ਲੋੜ ਹੁਣ ਮੌਲਵੀ ਤੈਰ ਜਿੱਡਾ ਮਰਜ਼ੀ ਨੇ ਇੱਕ ਹੋਵੇ ਪੁੱਟਵੀ ਸਾਹਿਬ ਜਿੱਡੇ ਮਰਜ਼ੀ ਨੇ ਇੱਕ ਹੋਣ ਤੁਹਾਡਾ ਕੀ ਨਾਮ ਅਬਦੁਲ ਫੀ ਸਾਹਿਬ ਜਿੱਡੇ ਮਰਜ਼ੀ ਨੇ ਇੱਕ ਹੋਣ ਖਾਲਸ ਤੁਹਾਡਾ ਕਾਰੀ ਮੁਹੰਮਦ ਸਾਵਰ ਸਾਹਿਬ ਜਿੰਨੇ ਮਰਜ਼ੀ ਨੇ ਇੱਕ ਹੋਣ ਰਾਤ ਦੇ 2:30 ਵਜੇ ਇਹਨਾਂ ਦਾ ਭੂਆ ਖੜਕਾਓ ਅਬਦੁਲ ਦੇ ਕੈਮਰੇ ਲੱਗੇ ਹੋਣ ਇਹਨਾਂ ਵੇਖ ਕੇ ਬਾਹਰ ਆਉਣਾ ਹੀ جی آ بھی جان کیمرے نہ لگے ہو میں تو کئی نہ ہونا میں اپنا تو پہلے سیاپا نہ بیڑا جی میرا کوئی 2:30 بجے بوا کھڑکا ہے میں نہیں آنا بالکل نہیں میں تو آنا ہی نہیں نہ بوے تھے میں تو اپنا دستا ہے یہ بچارے پچھلے کے مولوی آ جان گے بھی پنڈ چ رہنا میں تقریر کر کے رہ پینا انہوں کی مجبوری بھی انہیں پنج نمازاں پڑھاؤں گی ہوں 2:30 بجے جب یہ بوا کھولنا ہے پوچھنا بھی ہاں بھی خیر ہے اس ویلے آیا
ਉਹਨੇ ਆਖਣਾ ਮੌਲਵੀ ਦਮ ਕਰਾਉਣਾ ਤੁਹਾਨੂੰ ਕਹਿੰਦਾ 4 ਵਜੇ ਨੂੰ ਸਿੱਧੇ ਆ ਜਾਣਾ ਹੀ ਮੈਂ ਮਰ ਜਾਣਾ ਹੀ ਤੂੰ ਨਹੀਂ ਆ ਗਿਆ ਉਹ ਬੰਦਾ ਜਿੱਡਾ ਮਰਜ਼ੀ ਨੇਕ ਹੋਵੇ ਰਾਤ ਦੇ 2:30 ਵਜੇ ਸਿੱਧਾ ਬੋਲਦਾ ਨਹੀਂ ਨਹੀਂ ਓਏ ਉੱਚੀ ਬੋਲੋ ਨਹੀਂ ਨਹੀਂ ਬੋਲਦਾ ਅੱਲਾ ਅੰਦਾ ਬੰਦਿਆਂ ਕੋ ਜਾਏਗਾ ਜਿੰਨੀ ਲੇਟ ਜਾਏਗਾ ਖੱਜਲ ਹੋ ਕੇ ਆਏਗਾ ਮੇਰੇ ਕੋਲ ਜਿੰਨੀ ਲੇਟ ਆਏਗਾ ਰਾਜ਼ੀ ਹੋ ਕੇ ਜਾਏਗਾ ਬੰਦੇ ਦੇ ਬੂਹੇ ਜਿੰਨੀ ਲੇਟ ਜਾ ਧੱਕੇ ਤੇ ਉਹ ਜਿੰਨੀ ਲੇਟ ਬੰਦਾ ਉਹਦਾ ਬੂਹਾ ਖੜਕਾਏ ਉਨੀ ਸੋਹਣੀ ਤਰ੍ਹਾਂ ਗੱਲ ਸਮਝਦਾ ਕਿੰਨੇ ਬੰਦੇ ਵਾਦਾ ਕਰਦੇ ਅਸੀਂ ਅੱਲਾ ਨੂੰ ਕੱਲੇ ਬਹਿ ਕੇ ਲੇਟ ਗੱਲ ਸੁਣਾਵਾਂਗਾ ਚੁੱਕੋ ਹੁੰਦਾ ਆ ਮੁੰਡਿਆਂ ਵਾਲੀ ਵੇਖ ਲਓ ਇਹ ਰਾਤ ਦੇ 2 ਵਜੇ ਕੁੜੀ ਨਾਲ ਗੱਲਾਂ ਲੱਗੇ ਹੁੰਦੇ ਲੱਗੇ ਹੁੰਦੇ ਨਹੀਂ ਲੱਗੇ ਇਹ ਵੀ ਬੜਾ ਕੰਮ ਨਾ ਉਹ 2 ਵਜੇ ਤੱਕ ਜਾਗਣਾ ਕੋਈ ਸੌਖਾ ਕੰਮ ਨਾ ਭਾਵੇਂ ਜਿੰਨਾ ਮਰਜ਼ੀ ਲੱਗੇ ਹੁਣ ਗੱਲਾਂ ਕਰਨ ਪਰ ਕਰਦੇ ਤੇ ਵੇ ਨਾ ਤੇ ਆ ਜਿਹੜੇ ਨਮਾਜ਼ੀ ਗੱਲਾਂ ਕਰਦੇ ਨੇ ਇਹ ਮੁੰਡੇ ਬੜੇ ਬੜੇ ਹੀਰਾ ਨੇ ਮੁੰਡੇ ਬੜੇ ਵੇਖਿਆ ਨੇ ਇਹ 2 ਵਜੇ ਕੁੜੀਆਂ ਨਾਲ ਗੱਲਾਂ ਕਰਦੇ ਨੇ ਤੁਹਾਨੂੰ ਬੇਹਿਆਵਾ ਨੂੰ ਵੇਖ ਕੇ ਤੂੰ ਹੀ ਆਵਲਾ ਬਣ ਜਾ ਉਹ ਆਪਣੀ ਨਾਲ ਗੱਲ ਕਰਦਾ ਤੂੰ ਆਪਣੇ ਨਾਲ ਕਰ ਸਕਦਾ ਉਹ ਆਪਣੀ ਨਾਲ ਜੋ ਕਰਦਾ ਹੈ ਤੇ ਤੂੰ ਆਪਣੇ ਨਾਲ ਲੱਗ ਪਾ ਉਹ ਬੋਲੋ ਕਿਹਦੇ ਨਾਲ ਜਦੋਂ 2 ਵਜੇ ਤਹਿਜਦ ਲਈ ਮਸੱਲਾ ਡਾਏਗਾ ਸ਼ਹਿਨ ਸ਼ਾਨਦਾ ਹੈ ਹੁਣ ਜੋ ਮੰਗੇਗਾ ਮੈਂ ਦੇਵਾਂਗਾ ਕਿਉਂਕਿ ਕੱਲਾ ਗੱਲੇ ਦੀ ਗੱਲ ਧਿਆਨ ਨਾ ਸੁਣਦਾ ਅੱਜ ਵਾਦਾ ਕਰੋ ਜਿਹੜੇ ਕੁੜੀਆਂ ਮੁੰਡੇ ਰਾਤ ਨੂੰ ਗੱਲਾਂ ਕਰਦੇ ਨੇ ਇਹਨਾਂ ਚ ਵੀ ਇੱਕ ਗੈਰਤ ਦਾ ਮਾਦਾ ਹੈ ਇਹਨਾਂ ਦੀ ਕਾਲ ਦੇ ਵਿੱਚ ਕਿਸੇ ਦੀ ਕਾਲ ਆ ਜਾਣ ਇਹ ਇੱਕ ਦੂਜੇ ਨਾਲ ਲੜ ਪੈਂਦੇ ਖਬਰਦਾਰ ਮੇਰੀ ਅੱਜ ਤੋਂ ਬਾਅਦ ਉਹਨਾਂ ਲੈਣ ਖਤਮ ਤੂੰ ਕਿਸੇ ਹੋਰ ਨਾਲ ਗੱਲ ਕੀਤੀ ਉਹਨੇ ਕਹਿਣਾ ਨਹੀਂ ਨਹੀਂ ਮੇਰੇ ਅੱਗੇ ਦੀ ਵਿੱਚ ਕਾਲ ਸੀ ਉਹਨੇ ਕਹਿਣਾ ਨਹੀਂ ਇਹ ਕਿਸੇ ਹੋਰ ਕੁੜੀ ਦੀ ਕਾਲ ਸੀ ਜਾਂ ਮੁੰਡੇ ਦੀ ਵੀ ਚੱਲਿਓ ਮੁੰਡਾ ਕੁੜੀ ਬੇਯਾ ਵੀ ਹੋਵੇ ਨਾ ਤੇ ਆਪਣਾ ਸ਼ਰੀਕ ਬਰਦਾਸ਼ਤ ਨਹੀਂ ਕਰਦਾ ਵੀ ਚੱਲਿਆ ਕੁੜੀ ਮੁੰਡਾ ਬੇਯਾ ਹੋ ਕੇ ਆਪਣਾ ਸ਼ਰੀਕ ਬਰਦਾਸ਼ਤ ਨਹੀਂ ਕਰਦਾ ਉਹ ਸ਼ੈਨ ਸ਼ਾਹ ਹੋ ਕੇ ਆਪਣਾ ਸ਼ਰੀਕ ਕਿਵੇਂ ਬਰਦਾਸ਼ਤ ਕਰਦਾ ਅੱਜ ਦਾ ਦੌਰ ਵੇਖ ਲਓ ਕੀ ਨਾਮ ਸੀ ਹਾਈ ਮੁਹੰਮਦ ਅਹਿਮਦ ਸਾਹਿਬ ਆ ਕੁੜੀ ਮੁੰਡੇ ਆਪਸ ਗੱਲਾਂ ਕਰਨਗੇ ਵਿੱਚ ਕਿਸੇ ਕਾਲ ਆ ਜੇ ਮੁੰਡਾ ਜ਼ਰੂਰ ਪੁੱਛੇਗਾ ਕਿਹਦੀ ਕਾਲ ਹੈ ਉਹ ਬੋਲੋ ਭਾਵੇਂ ਸਫਾਈਆਂ ਵੀ ਕੁੜੀ ਦੇਵੇ ਪਰ ਮੁੰਡੇ ਮੰਨਣਾ ਤੂੰ ਤੇ ਉੱਕਾ ਨਹੀਂ ਮੰਨਣਾ ਅੱਲਾ ਜਾਣਦਾ ਵੇ ਜਿਹਨੇ ਮੇਰੇ ਚਾਨਣ ਨੇ ਉਹਨਾਂ ਦੀ ਗੱਲ ਸਮਝਾ ਦਿੱਤੀ ਹੈ ਨਾਸਰ ਮਦਨੀ ਤੜੇ ਪਿੰਡ ਆਇਆ ਹੀ ਅੱਜ ਮੈਂ ਚਾਨਣ ਸਾਹਿਬਾਂ ਨੂੰ ਅੱਲਾ ਦਾ ਦਾਰਕ ਕਰਾਵਾਂ ਕਿ ਮਿਸ਼ਨੇ ਆਮ ਦੇ ਰਸੂਲ ਮੇਰੇ ਨਬੀ ਦੀ ਆਮਦ ਦਾ ਮਕਸਦ ਅੱਲਾ ਦੀ ਪਹਿਚਾਣ ਕਰਾਉਣਾ ਵੇ ਤੇ ਮੈਂ ਵੇਖ ਕੇ ਪਿਆਰ ਨਾ ਬੜਾ ਬੱਚਾ ਸਾ ਜਾਏਗੀ ਅੱਲਾਹੁ ਅਕਬਰ ਅੱਲਾ ਸੋਹਣਿਆ ਵੀ ਪਤਾ ਲੱਗ ਗਿਆ ਹੈ ਤੇਰਾ ਬੂਆ ਜਦੋਂ ਮਰਜ਼ੀ ਖੜਕਾਈਏ ਸੁਣਨਾ ਹੈ ਅੱਲਾ ਇਹ ਵੀ ਦੱਸ ਦਿੰਦਾ ਹੈ ਬੇ ਟਾਈਮਾਂ ਵੀ ਆ ਤੇ ਸੁਣਨਾ ਵੇ ਅੱਲਾ ਸੋਹਣਿਆ ਤੈਨੂੰ ਸੁਣਾਉਣਾ ਵੇ ਤੇ ਜ਼ਬਾਨ ਕਿਹੜੀ ਬੋਲੀਏ ਅੱਲਾ ਦਾ ਸਿੰਧੀ ਵਿੱਚ ਬੋਲੀਆਂ ਪੰਜਾਬੀ ਵਿੱਚ ਬੋਲ ਪਸ਼ਤੋ ਵਿੱਚ ਬੋਲੀਆਂ ਬੰਗਾਲੀ ਵਿੱਚ ਬੋਲ ਹਿੰਦੀ ਵਿੱਚ ਬੋਲੀਆਂ ਮਲਾਹੀ ਵਿੱਚ ਬੋਲ ਹਿੰਦੀਓ ਮੈਂ ਕਹਿੰਦਾ ਅਰਬੀ ਵਿੱਚ ਬੋਲ ਕਸੂਰ ਦਾ ਤੂੰ ਹੈ ਕਸੂਰੀ ਬੋਲੀ ਬੋਲ ਹਿੰਦੀਓ ਮੈਂ ਕਹਿੰਦਾ ਲਾਹੌਰ ਵਾਲਿਓ ਤੁਸੀਂ ਪਹਿਲਾਂ ਬੋਲੋ ਕਸੂਰ ਵਾਲਿਓ ਠਹਿਰੋ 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 ਠੱਠੀ ਵਾਲਿਓ ਤੁਸੀਂ ਪਹਿਲਾਂ ਬੋਲੋ ਨੂਰਪੁਰ ਵਾਲਿਓ ਠਹਿਰੋ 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 ਓਏ ਤਾਰਾਗੜ ਵਾਲਿਓ ਤੁਸੀਂ ਪਹਿਲਾਂ ਬੋਲੋ ਓਏ ਜੋੜੇ ਵਾਲਿਓ ਠਹਿਰੋ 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 ਓਏ ਜੋੜਿਆਂ ਵਾਲਿਓ ਤੁਸੀਂ ਪਹਿਲਾਂ ਬੋਲੋ ਓਏ ਸਹਿਰ ਖਾਂ ਵਾਲਿਓ ਠਹਿਰੋ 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 ਓ ਕਸ਼ੋਰ ਵਾਲਿਓ ਪਹਿਲਾਂ ਬੋਲੋ ਓ ਕਸੂਰ ਵਾਲਿਓ ਵਾਰੋ ਵਾਰੀ ਨਹੀਂ ਜੇ ਵਾਰੋ ਵਾਰੀ ਨਹੀਂ ਜੇ ਇੱਕੋ ਵਾਰ ਸੁਣਦਾ ਇੱਕੋ ਅੱਲਾ ਸਭ ਦੇ ਪੁਕਾਰ ਸੁਣਦਾ ਇੱਥੇ ਜਿਹਦੇ ਕੋਲ ਜਾਵੇ ਲੈਣ ਚ ਲੱਗਣਾ ਪੈਣਾ ਕੋਈ ਆਦਾ ਤਵਾਰ ਨੂੰ ਆਈ ਬੜਾ ਮੰਗਲ ਨੂੰ ਆਈ ਬੜਾ ਟਾਈਮ ਹੋ ਗਿਆ ਅੱਲਾ ਦਾ ਲੈ ਨਾ ਕਤਾਰ ਨਾ ਮੰਗਲ ਐਤਵਾਰ ਲੈ ਨਾ ਕਤਾਰ ਨਾ ਮੰਗਲ ਐਤਵਾਰ ਉਹਨੂੰ ਜਦੋਂ ਵੀ ਪੁਕਾਰ ਜਦੇ ਪੈਰ ਸੁਣਦਾ ਇੱਕੋ ਅੱਲਾ ਸਭ ਦੀ ਪੁਕਾਰ ਸੁਣਦਾ ਸਤਾਰ ਦੇ ਗੋਪਾਲ ਦੇ ਰਹਿਮਾਨ ਸੁਣਦਾ ਜਿੱਥੇ ਮਰਜ਼ੀ ਬੈਠ ਪੁਕਾਰੀ ਜਾ ਤੂੰ ਰੱਬ ਨੂੰ ਵਾਲਾ
کردا مرادا جے او دیندا آپ نادا جے اونوں سننا قدرتا سنن سنا دیا نہیں لوڑا کدھر جان دیا اونوں قدرتا سنن سنا دیا ہاتھ کھڑے کر کے گانا نی لکھا توالے بادشاہ نارا
انہیں اپنے ابے نو گھر ویلا پایا آپ کرسی تے بیٹھ گئے کئی بندے نے نہیں ناصر مدنی انہاں دے خلاف نہیں گل کردا لے میں انہاں کو پہچ چکے ہوندے تے کردا ہن سمجھ آ گئی نا گل خالص سے اسی کے کو چکے ہوندے نا تے پھر انہاں مینوں چکنا او بولو انہاں ادھر آ اسی اپنے آپ نو اللہ دی رحمت نال ممبر رسول تے حضور دی نوکری کیتی ہے اے دنیا دا مال نہیں بنایا عزت ہی کمائی ہے اللہ جاندار اللہ کو سنوا لائی میری بہنا بھی دھیان نہ سنن میرے ویر بھی دھیان نہ سنن آو عزیزان من عرض کرنا جا رہا مسلمان بھائیو دادا کعبے دا طواف کر رہا ایتھوں گل چلی سی نا دے دادا کعبے دا طواف کر رہا وے طواف اللہ دے گھر دا صرف کرنا جائز ہے اللہ اکبر اللہ پر بڑے بڑے کرنا جا رہا وے میری بہنا بھی سنن میرے ویر بھی سنن دادا کعبے دا طواف کر رہا ہے واپس آئے دے مبارک اللہ نے ہدایت دا مرکز بنایا کعبۃ اللہ نو مکہ مکرمہ نو ہدایت پتر جتی اپنی لے کے جاوی اس پاڑو آؤ تو کہے دی پھڑ کے نہ تر پوی اللہ اکبر اللہ میری بہنا بھی سن میرے بھرا بھی لفظ سمجھے جان دادا کعبے دا طواف کر رہے ہے واپس آئے تے کسی نے کیا نا ہلی تاڑے کر پوترا پیدا ہے جڑے اندر داخل ہوئے نہیں چہرے تو نقاب ہٹایا ہے تے کملی والے دا چہرہ ویکھیا وے ہن بھی سنیے مایا نان دی باجی یہ ہو جہاں لال تک آئی قرآن آتا ان ارسلنا کا شاہد ہم بشیر من نذیر مدعیا للہ بذی وسراجا منیر بچے ماں ورگے اکھاں دند دادے ورگے متھا نانی ورگا ہے اکھا نانی ورگیا نہیں یہ ہاتھ بڑا ورگے نے اللہ کریم نے فرمایا نعرے بازی نہیں کرنی صرف تقریر سننی کملی والے دی شان کی اچھی اللہ نے تائی کی جمن دیتی جی ویسے محمد فلانے قیامت تک تائی جمن ہی نہیں دینی مصطفیٰ دا چہرہ دادے نے تکیا جدو چہرے تو نقاب ہٹایا ہندے نے مکھ چت بدر شاہ شاہانی ہے مت چمک دلا کے نورانی ہے خالی زلفت آتے مستانی ہے مخمورتیاں مدبریاں اس صورت نو میں جان
ਓਏ ਮੁੰਡੇ ਜਾਨੂ ਮਾਨੂ ਕਰਦੇ ਜੇ ਮੋਬਾਈਲਾਂ ਦੇ ਉੱਤੇ ਜਾਨ ਲਿਖਦੇ ਜੇ ਅੱਪਾ ਜਾਨ ਤਾਇਆ ਜਾਨ ਫੁੱਪੋ ਜਾਨ ਮਾਸੀ ਜਾਨ ਤਾਈ ਜਾਨ ਫਲਾਣੀ ਜਾਨ ਮੇਰੀ ਜਾਨ ਤੇਰੀ ਜਾਨ ਓਏ ਜਾਨ ਜਾਨ ਕਰਦੇ ਜੇ ਓਏ ਮੇਰੇ ਚੱਲਾ ਜਿਨ੍ਹਾਂ ਨੂੰ ਤੂੰ ਜਾਨ ਕਹਿੰਦਾ ਉਹ ਮਤਲਬ ਵੀ ਨੇ ਮਤਲਬ ਦੇ ਰਿਸ਼ਤੇ ਨੇ ਕਮਲੀ ਵਾਲੇ ਨੂੰ ਜਾਨ ਕਹਿ ਅਨਬੀ ਔਲਾ ਫਿਰ ਉਮਨੀ ਨਾ ਮਿਨ ਅਰਕੋਸੀਮ ਵਾਜ਼ਵਾਤੁ ਉਮਮਾਹਾਤੁਮ ਆਪਣੀ ਜਾਨ ਤੋਂ ਵੱਧ ਨਬੀ ਨੂੰ ਅਜ਼ੀਜ਼ ਮੰਨ ਦੁਨੀਆ ਮਤਲਬ ਵਾਲੀ ਏ ਮੇਰੇ ਨਬੀ ਨੂੰ ਤੇਰੇ ਨਾਲ ਇੱਥੇ ਵੀ ਮਤਲਬ ਕੋਈ ਨਹੀਂ ਤੇ ਉੱਥੇ ਵੀ ਮਤਲਬ ਕੋਈ ਨਹੀਂ ਹਜ਼ੂਰ ਨੂੰ ਬੇਮਤਲਬਾ ਪਿਆਰ ਹੈ ਤੇਰੇ ਨਾਲ ਨਬੀ ਪਾਕ ਨੂੰ ਕੋਈ ਲਾਲਚ ਨਹੀਂ ਇੱਕੋ ਹੀ ਲਾਲਚ ਇੱਕ ਸਾਰਾ ਠੱਠੀ ਬਖਸ਼ਾ ਜੰਨਤ ਚਲੇ ਬਸ ਹੁਣ ਇੱਕੋ ਹੀ ਲਾਲਚ ਕਿ ਸਾਰਾ ਕਸੂਰ ਜੰਨਤ ਚਲੇ ਜਾਏ ਜੇ ਮੌਲੀਆਂ ਦੇ ਵਾਸਤੇ ਹੋਵੇ ਜੰਨਤ ਲੈ ਲਈ ਉਹ ਬੋਲੋ ਜੇ ਮਲਵਾਣਿਆਂ ਦੇ ਵਾਸਤੇ ਹੋਏ ਨਾ ਜੰਨਤ ਵਿਹਲੀ ਰਹਿਣੀ ਕਿਉਂਕਿ ਮੌਲੀਆਂ ਜਾਣ ਕੇ ਹੁੰਦੇ ਨੇ ਬੱਚਾ ਹਰ ਪਿੰਡ 'ਚ ਵੇਖ ਲਓ ਮੌਲੀ ਉਹਦੀਆਂ ਤਕਰੀਰਾਂ ਹੀ ਕਰਦੇ ਫਲਾਣੀ ਬਜ਼ੁਰਗੀ ਜਾਓ ਫਲਾਣੀ ਜਾਓ ਮੈਂ ਨਾ ਮੌਲੀ ਤਕਰੀਰਾਂ ਇੰਜਰੀਆਂ ਕਰੋ ਕਿ ਸਾਰੀ ਦੁਨੀਆਂ ਦੁਜ਼ਖ ਦਾ ਪੂਆ ਹੀ ਭੁੱਲ ਜਾਵੇ ਅਤੇ ਜੰਨਤ ਵੱਲ ਤੁਰ ਪਵੇ ਲੋਕਾਂ ਨੂੰ ਸਮਝਾਓ ਹੀ ਮੈਂ ਅੰਦਰ ਨਮਾਜ਼ ਪੜ੍ਹ ਰਿਹਾ ਸਾਂ ਇੱਕ ਹਜ਼ਰ ਸਾਹਿਬ ਇੱਥੇ ਮੇਰੇ ਤੋਂ ਪਹਿਲੇ ਤਕਰੀਰ ਕਰ ਰਹੇ ਸੀ ਔਰ ਕਸਮੇ ਦਿਲ ਖੁਸ਼ ਹੋ ਰਿਹਾ ਸੀ ਮੈਂ ਨਮਾਜ਼ ਪੜ੍ਹ ਕੇ ਬਾਹਰ ਨਿਕਲਿਆ ਮੈਂ ਕਿਹਾ ਯਾਰ ਮੈਂ ਦਾਤ ਦੇਵਾਂਗਾ ਉਹ ਲੋਕਾਂ ਨੂੰ ਕਹਿ ਰਹੇ ਸੀ ਕਿ ਬੁੱਢੇ ਹੋ ਗਏ 50-50 ਸਾਲ ਹੋ ਗਏ ਤਕਰੀਰਾਂ ਸੁਣਨੇ ਅਤੇ ਜੇ ਆਪਣੇ ਆਪ 'ਚ ਚੇਂਜ ਹੀ ਨਹੀਂ ਲਿਆਉਂਦੀ ਦਾੜੀ ਨਹੀਂ ਰੱਖੀ ਜੁਮਾਂ ਨਹੀਂ ਪੜ੍ਹਦੇ ਨਮਾਜ਼ ਨਹੀਂ ਪੜ੍ਹਦੇ ਫਿਰ ਜਲਸਾ ਦਾ ਫਾਇਦਾ ਕੀ ਇਹਦਾ ਤਰਜਮਾ ਯਾਰ ਜ਼ਬਾਨ 'ਚ ਕਹਿ ਵੀ ਦਿਆ ਲਾ ਰਹਾ ਤੋ ਕਿਆ ਹਾਸਲ ਦਿਲੋਂ ਨਿਗਾਹ ਮੁਸਲ ਨਹੀਂ ਤੋ ਕੁਛ ਵੀ ਇਹਦਾ ਤਰਜਮਾ ਸਾਹਿਬ ਮੈਂ ਕਰਨ ਲੱਗਾ ਇਹ ਵੀ ਯਾਦ ਕਰ ਲਓ ਦੱਸਣਾ ਜੇ ਅੱਜ ਜੇ ਕਦੇ ਰੱਬੀ ਲਵਲ ਆਉਂਦਾ ਨਾ ਟਰਾਲੀਆਂ 'ਚ ਬਹਿ ਕੇ ਟਰੱਕਾਂ 'ਚ ਬਹਿ ਕੇ ਗਲੀ ਬਾਜ਼ਾਰ ਨੂਰਪੁਰ ਨਹਿਰ ਤੱਕ ਜਲੂਸ ਲੈ ਕੇ ਜਾਂਦੇ ਤਾਂ ਕਹਿੰਦੇ ਮੇਰੀ ਨਸ ਕਸਮੇ ਨਬੀ ਨਬੀ ਮੇਰੀ ਨਸ ਕਸਮੇ ਨਬੀ ਨਬੀ ਮੇਰੀ ਨਸ ਕਸਮੇ ਨਬੀ ਨਬੀ ਨਮਾਜ਼ ਪੜ੍ਹਦੇ ਹਮ ਕਭੀ ਕਭੀ ਮੇਰੀ ਨਸ ਕਸਮੇ ਨਬੀ ਨਬੀ ਖਾਲਸ ਦੁਨੀ ਭੇਜਦੇ ਹਮ ਕਭੀ ਕਭੀ ਮੇਰੀ ਨਸ ਕਸਮੇ ਨਬੀ ਨਬੀ ਆਪਣਾ ਪਾਣੀ ਲਾਉਂਦੇ ਅਸੀਂ ਕਦੇ ਕਦੇ ਬਗਾਨਾ ਹੀ ਲਾਉਣਾ ਹਾਂ ਮੇਰੀ ਨਸ ਨਸ ਮੇ ਨਬੀ ਨਬੀ ਆਪਣੀ ਤਾਰ ਕੇ ਸਾਥ ਬਿਜਲੀ ਬਾਲਤੇ ਹਮ ਕਭੀ ਕਭੀ ਡਰੈਕਟ ਲਗਾਤੇ ਹਰ ਰੋਜ਼ ਆਪਣੀ ਬਾਲਤੇ ਕਭੀ ਕਭੀ ਮੇਰੀ ਨਸ ਨਸ ਮੇ ਨਬੀ ਨਬੀ ਇਹ ਇਸ਼ਕੇ ਰਸੂਲ ਹੈ ਮੇਰੀ ਨਸ ਨਸ ਮੇ ਨਬੀ ਨਬੀ ਖਾਲਸ ਦੂਰ ਵੇਚਦੇ ਹਮ ਕਭੀ ਕਭੀ ਮੇਰੀ ਨਸ ਨਸ ਮੇ ਨਬੀ ਨਬੀ ਹੈ ਚੰਗੀ ਚੀਜ਼ ਵੇਚਦੇ ਕਦੀ ਕਦੀ ਇਹ ਖੁਸ਼ੀ ਹੋ ਰਿਹਾ ਓਏ ਬੋਲੋ ਹਮ ਇਸ਼ਕੇ ਰਸੂਲ ਮੇ ਝੂਮ ਜਾਤੇ ਹੈ ਹਮ ਜ਼ਿਕਰ ਰਸੂਲ ਮੇ ਝੂਮ ਜਾਤੇ ਹੈ ਜਬ ਸੁਨਨਤ ਰਸੂਲ ਪੇ ਅਮਲ ਕਰਨੇ ਕੀ ਵਾਰੀ ਆਏ ਹਮ ਝੂਮ ਜਾਤੇ ਹੈ ਸੁਭਾਨ ਅੱਲਾਹ ਵਾਹ ਵਾਹ ਓਏ ਪਰ ਉਹ ਗੱਲ ਤਾਂ ਸੁਣ ਲਓ ਮੈਂ ਕਿਹਾ ਕੀ ਅੱਲਾ ਜਾਨ ਲਾ ਸੁਣ ਵਾਲਾ ਇਮਾਨ ਤਾਜ਼ਾ ਹੋਵੇ ਅੱਲਾ ਰਾਜ਼ੀ ਹੋਵੇ ਮੇਰੇ ਮਤਲੀ ਅੱਜ ਕੱਲ੍ਹ ਨਾ ਜਿੰਨੇ ਮੇਰੇ ਚੰਨ ਬੈਠੇ ਕਸਮੇ ਮੈਂ ਖੁਸ਼ ਹੋ ਗਿਆ ਵੀ ਖੁਸ਼ੀਆਂ ਦੀ ਮੁਹੱਬਤ ਨਾ ਸੁਣ ਰਹੀ ਇਸ਼ਕੇ ਦੇ ਸੂਲ ਕੀ ਹੈ ਜੇ ਕਰਨਾ ਦੀਦਾਰ ਮਦੀਨੇ ਵਾਲੇ ਦਾ ਹਜ ਨਮਾਜ਼ ਰੋਜ਼ੇ ਤੇਰੇ ਕੁਝ ਵੀ ਨਹੀਂ ਨਜ਼ਰ ਤੇ ਆਦਾ ਬੱਕਰੇ ਛੱਤੇ ਮੱਝਾਂ ਗਾਇਆ ਮੱਥੜੇ ਪਰਨੇ ਸਿੱਧੇ ਕਰਨੇ ਰੱਖੇ ਕਰਨੇ ਨਾਰੇ ਮਾਰਨੇ ਕੁਝ ਵੀ ਨਹੀਂ ਜੇ ਦਿਲ ਜਨੇ ਮਸ਼ਰਕ ਮਗਰਬ ਸ਼ਮਾਲ ਜਨੂਬ ਲੈਂਦਾ ਚੜਦਾ ਛੱਠੀ ਬਖਸ਼ਾ ਨੂਰ ਪਨੈਲ ਉਹ ਢੂੰਡ ਲਾ ਜਗ ਸਾਰਾ ਹਰ ਪਾਸੇ ਪ੍ਰਚਾਰ ਮਦੀਨੇ ਵਾਲੇ ਦਾ ਬੜੋ ਹਰ ਪਾਸੇ ਪ੍ਰਚਾਰ ਮਦੀਨੇ ਵਾਲੇ ਦਾ
سارے